सत श्रीकाल आंटी। आंटी तुसी अपना नाम दसोगे? सत श्री अकाल, मेरा नाम दविंदर। अच्छा जी, ते तुसी अज की तारीख हैगी आंटी? आज 14 वैसाखी का दिन है, 1913। ठीक है आंटी। ते आंटी तुसी 1984 विच तुहाडी की उम्र सीगी उदों? वायलेंस बारे सुनिया सी? जून 84 दी वायलेंस बारे? हां जी बिल्कुल सुनिया। ओके, ते तुसी किवें सुनिया उहदे बारे, अटैक बारे किस तो सुनिया? इन्ना ते मैनूं याद नहीं है। अच्छा, लेकिन ਬੜੀ ਵੱਡੀ ਨਿਊਜ਼ ਸੀ ਸਾਡੇ ਲੋਕਾਂ ਵਾਸਤੇ। ਤੇ ਤੁਹਾਡੀ ਕੀ ਰਿਐਕਸ਼ਨ ਸੀ, ਕੀ ਫੀਲਿੰਗ ਸੀਗੀਆਂ ਜਦੋਂ ਤੁਸੀਂ ਸੁਣਿਆ? ਸਾਨੂੰ ਅੱਛਾ ਨਹੀਂ ਲੱਗਿਆ ਬਿਲਕੁਲ, ਕਿ ਇੰਨੀ ਸੁਪਰੀਮ ਜਗ੍ਹਾ ਸਾਡੀ ਜੋ ਮੇਨ ਹੈ ਉੱਥੇ ਕੋਈ ਬੁਲਡੋਜ਼ਰ ਨਾਲ ਅਟੈਕ ਕਰੇ ਜਾਂ ਕੁਛ ਫਾਇਰਿੰਗ ਕਰੇ। ਹਾਂਜੀ, ਔਰ ਬੇਕਸੂਰ ਆਦਮੀ ਉੱਥੇ ਮਾਰੇ ਗਏ, ਬਹੁਤ ਬੁਰਾ ਲੱਗਿਆ। ਹਾਂਜੀ, ਤੇ ਤੁਸੀਂ ਨਵੰਬਰ 84 'ਚ ਬੰਬਈ ਸੀਗੇ? ਨਵੰਬਰ 84 'ਚ ਨਹੀਂ ਜੀ, ਮੈਂ ਬਨਾਰਸ ਸੀ। ਬਨਾਰਸ ਸੀਗੇ, ਅੱਛਾ ਜੀ। ਅਤੇ ਤੁਸੀਂ ਉੱਥੇ ਉੱਥੇ ਵਾਇਲੈਂਸ ਬਾਰੇ ਉੱਥੇ ਤੁਸੀਂ ਕਿਵੇਂ ਸੁਣਿਆ? 31 ਨੂੰ ਜਦੋਂ ਇੰਦਰਾ ਗਾਂਧੀ 'ਤੇ ਅਟੈਕ ਹਮਲਾ ਹੋਇਆ ਸੀ, ਸਾਨੂੰ ਨਿਊਜ਼ ਮਿਲ ਗਈ ਸੀ ਕਿਸੇ ਦੇ ਥਰੂ, ਅਤੇ ਅਸੀਂ ਸੋਚਿਆ ਕਿ ਚਲੋ ਦੇਖਦੇ ਹਾਂ ਵੀ ਅੱਜ ਦਿਨ ਕਿੰਝ ਗੁਜ਼ਰਦਾ। ਔਰ ਪਹਿਲਾ ਹੀ ਦਿਨ ਸੀ ਸਾਡਾ ਬਨਾਰਸ ਵਿੱਚ, ਮੈਂ ਆਪਣੀ ਨਨਾਣ ਦੇ ਘਰ ਗਈ ਹੋਈ ਸੀ, ਮੇਰੇ ਬੱਚੇ ਸੀ ਨਾਲ 3, ਮੇਰੇ ਹਸਬੈਂਡ ਸੀ, ਔਰ ਉਹਨਾਂ ਦੇ ਘਰ ਵੀ ਉਹਨਾਂ ਦੀ ਬੇਟੀ ਆਈ ਹੋਈ ਸੀ ਚੰਡੀਗੜ੍ਹ ਤੋਂ, ਔਰ ਆਲ ਟੁਗੈਦਰ ਅਸੀਂ 20-22 ਬੰਦੇ ਸੀ। ਔਰ ਸ਼ਾਮ ਪਈ ਅਤੇ ਮੈਂ ਬਾਹਰ ਇੰਝ ਕੱਪੜੇ ਉਤਾਰਨ ਗਈ, ਦੇਖਿਆ ਤਾਂ ਮਾਂ ਪਾਉਂਦੀ ਪਈ ਹੈ, ਮੈਂ ਦੌੜ ਕੇ ਅੰਦਰ ਆ ਗਈ। ਉਸ ਤੋਂ ਬਾਅਦ ਉਹਨਾਂ ਨੇ ਬੂਹੇ ਬੂਹੇ ਆਪਣੇ ਬੰਦ ਕਰ ਲਏ, ਜੋ ਕਿ ਬੜੇ ਸਟਰੋਂਗ ਗੇਟ ਸੀ, ਪਰ ਉਹਨਾਂ ਨੇ ਰਾਡਾਂ ਲੈ ਕੇ ਮਾਰ ਮਾਰ ਕੇ ਤੋੜ ਦਿੱਤੇ ਦਰਵਾਜ਼ੇ। ਔਰ ਇੱਕ ਕੱਚ ਦਾ ਦਰਵਾਜ਼ਾ ਸੀ ਡਰਾਇੰਗ ਰੂਮ ਦਾ, ਬਹੁਤ ਵੱਡਾ, ਉਹਨੂੰ ਉਹਨਾਂ ਨੇ ਰਾਡਾਂ ਮਾਰ ਕੇ ਤੋੜਿਆ ਪਹਿਲੇ, ਫਿਰ ਐਸਿਡ ਦੀਆਂ ਬਾਟਲਾਂ ਸਿੱਟ ਕੇ ਜਲਾ ਦਿੱਤਾ ਸਾਰਾ ਸਮਾਨ। ਲੇਕਿਨ ਇਨ ਬਿਟਵੀਨ ਅਸੀਂ ਸਾਰੇ ਆਪਣੇ ਇਕੱਠੇ ਹੋ ਕੇ ਇੱਕ ਕਮਰੇ 'ਚ ਬੈਠ ਕੇ ਚੁੱਪ ਚਾਪ ਕਰਕੇ ਕਿ ਪਤਾ ਨਹੀਂ ਕੀ ਹੋਣਾ ਹੁਣ, ਅਤੇ ਬਹੁਤ ਅਸੀਂ ਡਰੇ ਹੋਏ ਸੀ, ਔਰ ਇੰਝ ਲੱਗਦਾ ਸੀ ਕਿ ਮੌਤ ਬਿਲਕੁਲ ਨੇੜੇ ਆਈ ਹੈ। ਔਰ ਮੇਰੀ ਇੱਕ ਨਨਾਣ ਦਾ ਲੜਕਾ ਸੀ, ਉਹਨੇ ਖੜ੍ਹੇ ਹੋ ਕੇ ਅਰਦਾਸ ਕੀਤੀ ਕਿ ਬਾਬਾ ਜੀ ਸਾਨੂੰ ਜੋ ਤੁਹਾਡਾ ਹੁਕਮ ਹੈ ਸਨ ਮਨਜ਼ੂਰ ਹੈ। ਉਸ ਤੋਂ ਬਾਅਦ ਅਸੀਂ ਆਪਣੇ ਅੰਦਰੋਂ ਕੁੰਡੇ ਮਾਰ ਕੇ ਬਿਲਕੁਲ ਆਪਣੀਆਂ ਆਵਾਜ਼ਾਂ ਬੰਦ ਕਰਕੇ ਉਸ ਕਮਰੇ 'ਚ ਬੈਠੇ ਗਏ, ਔਰ ਉਹ ਜਿਹੜੀ ਮਾਂ ਸੀ ਉਹ ਉੱਪਰ ਗਈ ਉਹਨਾਂ ਦੇ ਬੈਡਰੂਮਾਂ 'ਚੋਂ, ਲੁੱਟ ਮਾਟ ਕੀਤਾ ਕਾਫੀ ਉਹਨਾਂ ਨੇ। ਉਸ ਤੋਂ ਫਿਰ ਉਹ ਨਿਕਲ ਗਏ ਬਾਹਰ। 2 ਘੰਟੇ ਬਾਅਦ ਫਿਰ ਸਾਨੂੰ ਕਿਸੇ ਦਾ ਫੋਨ ਆਇਆ ਕਿ ਫਿਰ ਤੋਂ ਉਹ ਤੁਹਾਡੇ ਘਰ ਆਉਣਗੇ, ਅਤੇ ਸਾਡੇ ਕੋਈ ਉੱਥੇ ਉਹਨਾਂ ਦੇ ਕੋਈ ਫਰੈਂਡ ਸੀ, ਉਹਨਾਂ ਨੇ ਕਿਹਾ ਸਾਡੇ ਘਰ ਆ ਜਾਓ। ਰਾਤ ਨੂੰ 12 ਵਜੇ ਉੱਥੇ ਫੋਨ ਆ ਗਿਆ ਕਿ ਇਹਨਾਂ ਨੂੰ ਬਾਹਰ ਕੱਢੋ, ਨਹੀਂ ਤਾਂ ਤੁਹਾਡੇ ਘਰ ਅਸੀਂ ਜਲਾ ਦੇਵਾਂਗੇ। ਫਿਰ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਚਲੇ ਗਏ ਰਾਤ ਨੂੰ। ਸਾਰੀ ਰਾਤ ਅਸੀਂ ਇੰਝ ਤੋੜਦੇ ਰਹੇ ਬੱਚਿਆਂ ਦੇ ਨਾਲ, ਅਤੇ ਬਹੁਤ ਬੁਰਾ ਟਾਈਮ ਸੀ ਸਾਡਾ। ਬਸ ਇੰਝ ਲੱਗਦਾ ਸੀ ਕਿ ਮੌਤ ਹੋਣੀ ਹੈ, ਕਿ ਅੱਜ ਹੈ, ਕਿ ਘੰਟੇ ਬਾਅਦ ਹੈ, ਕਿ ਕਦੋਂ ਕਿਸ ਤਰ੍ਹਾਂ ਮਰਨਾ, ਬਸ ਇਸ ਤਰ੍ਹਾਂ ਹੀ ਲੱਗਦਾ ਸੀ। ਔਰ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਮੌਤ ਨੂੰ ਇੰਨੀ ਨਜ਼ਦੀਕ ਤੋਂ ਦੇਖੀ। ਤੁਸੀਂ 22 ਦੇ 22 ਲੋਕ ਇੱਕ ਘਰ ਤੋਂ ਦੂਜੇ ਘਰ ਜਾ ਰਹੇ ਸੀ? ਹਾਂਜੀ। ਤੇ ਪ੍ਰੋਟੈਕਸ਼ਨ ਲਈ ਕਦੇ ਕੋਈ ਪੁਲਿਸ ਜਾਂ ਕੋਈ ਕੁਝ ਨਹੀਂ ਸੀ? ਹਾਂਜੀ। ਤੇ ਕਿਸੇ ਇਸ ਟਾਈਮ ਤੁਹਾਡੇ ਵੀ ਉਸ 22 ਲੋਕਾਂ 'ਚੋਂ ਕਿਸੇ ਦੀ ਕੋਈ ਇੰਜਰੀ ਜਾਂ ਹੋਰ ਕੋਈ ਸਿੱਖਾਂ ਦੀ ਤੁਹਾਨੂੰ ਪਤਾ ਚੱਲੀ ਕਿ ਨੇਬਰਹੁੱਡ ਵਿੱਚ ਜਿਵੇਂ? ਨਹੀਂ, ਸਾਨੂੰ ਕਿਸੇ ਨਾਲ ਕੋਈ ਖਬਰ ਨਹੀਂ ਸੀ, ਕਿਉਂਕਿ ਉਹਨਾਂ ਨੇ ਸਾਡੀਆਂ ਸਭ ਲਾਈਨਾਂ ਕੱਟ ਦਿੱਤੀਆਂ ਸੀ, ਕੋਈ ਖਬਰ ਨਹੀਂ ਸੀ ਸਾਡੀ। ਸੋ ਫੋਨ ਲਾਈਨਾਂ ਹਾਂ ਸਭ ਕੱਟ ਦਿੱਤੀਆਂ ਸੀ। ਅੱਛਾ ਜੀ। ਤੇ ਕੌਣ ਜਿਹੜਾ ਤੁਸੀਂ ਕਹਿ ਰਹੇ ਹੋ ਜਿਹਨਾਂ ਨੇ ਲੁੱਟਮਾਰ ਕੀਤੀ, ਕੌਣ ਲੋਕ ਸੀਗੇ? ਮਾਪ ਦੀ ਤਾਂ ਉਹਨਾਂ ਕੋਈ ਸ਼ਕਲ ਹੁੰਦੀ ਹੈ,
ਮਾਂ ਬਾਪ ਹੁੰਦੇ ਉਹਨਾਂ ਨੂੰ ਤੇ ਬਹਾਨਾ ਚਾਹੀਦਾ ਹੈ ਕਿਉਂਕਿ ਉਹ ਕਾਫੀ ਪੈਸੇ ਵਾਲੀ ਪਾਰਟੀ ਸੀ ਉਸ ਕਰਕੇ ਸ਼ਾਇਦ ਇਹਨਾਂ ਦੇ ਘਰ ਹੀ ਅਟੈਕ ਹੋਇਆ ਹੋਰ ਵੀ ਦੋ ਤਿੰਨ ਸਿੱਖ ਫੈਮਿਲੀਆਂ ਸੀ ਉਹ ਖੈਰ ਇੱਧਰ ਉੱਧਰ ਦੌੜ ਗਏ ਹੋਣਗੇ ਪਰ ਸਭ ਤੋਂ ਪਹਿਲੇ ਅਟੈਕ ਸਾਡੇ ਘਰ ਹੋਇਆ ਤੇ ਕਿੰਨੇ ਦਿਨ ਤੁਸੀਂ ਇੰਜ ਇੱਕ ਘਰ ਤੋਂ ਦੂਜੇ ਘਰ ਕੱਟੇ ਆਂਟੀ ਅਸੀਂ 12-13 ਦਿਨ ਬਾਹਰ ਕੱਢੇ ਘਰੋਂ ਬੇਘਰ ਤੇ ਫਿਰ ਤੁਸੀਂ ਬਨਾਰਸ ਹੀ ਰਹੇ ਉਸ ਤੋਂ ਬਾਅਦ ਜਾਂ ਅਸੀਂ 17-18 ਦਿਨ ਬਾਅਦ ਉੱਥੋਂ ਨਿਕਲੇ ਉੱਥੇ ਪੀਸ ਮਾਰਚ ਹੋਈ ਸੀ ਉਸ ਤੋਂ ਬਾਅਦ ਅਸੀਂ ਫਿਰ ਉਹਨਾਂ ਨੇ ਘਰ ਵਾਲਿਆਂ ਨੇ ਕਿਹਾ ਹੁਣ ਤੁਸੀਂ ਕਿਉਂਕਿ ਸਾਨੂੰ ਬੜੇ ਦਿਨ ਹੋ ਗਏ ਸੀ ਉੱਥੇ ਰਹਿੰਦੇ ਫਿਰ ਅਸੀਂ ਤਾਂ ਨਿਕਲੇ ਤੇ ਤੁਸੀਂ ਸੀ ਤੇ ਤੁਹਾਡੇ ਸਾਰੀ ਫੈਮਿਲੀ ਤੁਹਾਡੇ ਹਸਬੈਂਡ ਤੇ ਬੱਚੇ ਸਾਰੇ ਤੁਸੀਂ ਇਕੱਠੇ ਸੀ ਓਕੇ ਜੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਪ੍ਰੋਟੈਕਟ ਕੀਤਾ ਇਸ ਟਾਈਮ ਆਂਟੀ ਕਿਵੇਂ ਤੁਸੀਂ ਤੁਹਾਨੂੰ ਕੀ ਯਾਦ ਹੈ ਉਹਦੇ ਹਵਾਲੇ ਕੀਤਾ ਹੋਇਆ ਸੀ ਹੋਰ ਕੀ ਹਾਂਜੀ ਉਸ ਵੇਲੇ ਕੁਛ ਨਹੀਂ ਕਰ ਸਕਦਾ ਆਦਮੀ ਮਾਂ ਦੇ ਸਾਹਮਣੇ ਤੇ ਮਾਂ ਦੀ ਤੇ ਕੋਈ ਸ਼ਕਲ ਨਹੀਂ ਹੁੰਦੀ ਉਹਨੂੰ ਨਾ ਕਿਸੇ ਦਾ ਪਾਉ ਹੁੰਦਾ ਹਾਂਜੀ ਫਿਰ ਗੁਰੂ ਦਾ ਹੀ ਆਸਰਾ ਲੈਣਾ ਪੈਂਦਾ ਆਂਟੀ 84 ਦੀ ਵਾਇਲੈਂਸ ਤੋਂ ਬਾਅਦ ਤੁਸੀਂ ਬੰਬੇ ਹੀ ਰਹੇ ਤੁਹਾਡੀ ਫੈਮਿਲੀ ਜਾਂ ਤੁਸੀਂ ਹਾਂਜੀ ਅਸੀਂ ਬੰਬੇ ਹੀ ਰਹੇ ਕਿਉਂਕਿ ਮੇਰੀ ਫੈਮਿਲੀ ਸਾਰੀ ਬੰਬੇ ਦੀ ਤੁਸੀਂ 84 ਬਾਰੇ ਤੁਹਾਡੀ ਫੈਮਿਲੀ ਤੁਸੀਂ ਕਿਸ ਇੱਕ ਦੂਜੇ ਨਾਲ ਗੱਲ ਕਰਦੇ ਹੋ ਕਦੀ ਐਕਸਚੇਂਜ ਕਰਦੇ ਹੋ ਹਾਂ ਉਸ ਵੇਲੇ ਤੇ ਕਰਦੇ ਸੀ ਉਸ ਤੋਂ ਬਾਅਦ ਫਿਰ ਘੱਟ ਹੁੰਦਾ ਗਿਆ ਆਸਤੇ ਆਸਤੇ ਤੇ ਤੁਹਾਨੂੰ ਕਦੀ ਇਸ ਟਾਈਮ ਬਾਰੇ ਕੋਈ ਜਿਵੇਂ ਕੋਈ ਖੌਫਨਾਕ ਸੁਪਨੇ ਜਾਂ ਕੋਈ ਯਾਦਾਂ ਕਦੀ ਆਉਂਦੀਆਂ ਹੁੰਦੀਆਂ ਜਦੋਂ ਤੁਸੀਂ ਉਂਝ ਇਹ ਯਾਦਾਂ ਤੇ ਬਹੁਤ ਆਉਂਦੀਆਂ ਕਦੇ ਵੀ ਕੋਈ ਗੱਲ ਕਰਦਾ ਤੇ ਯਾਦ ਆ ਜਾਂਦੀ ਉਹ ਟਾਈਮ ਹਾਂਜੀ ਉਹ ਤੇ ਨਹੀਂ ਭੁੱਲ ਸਕਦਾ ਆਂਟੀ ਤੁਹਾਡੇ ਤੁਹਾਡੀ ਸੋਚ ਵਿੱਚ ਤੁਹਾਡੀ ਸਮਝ ਵਿੱਚ ਇਹ ਕਿਉਂ ਹੋਇਆ ਜੋ 84 ਚ ਹੋਇਆ ਸਿੱਖਾਂ ਨਾਲ ਕਿਉਂ ਹੋਇਆ ਸਿੱਖ ਕਮਿਊਨਿਟੀ ਮਾਈਨੋਰਿਟੀ ਚ ਮਜਾਰਟੀ ਵਾਲੇ ਹਮੇਸ਼ਾ ਉਹ ਕਹਿੰਦੇ ਨਾ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਣ ਦੀ ਕੋਸ਼ਿਸ਼ ਕਰਦੀ ਇਹ ਕੋਸ਼ਿਸ਼ ਹੀ ਸੀ ਜਿਹੜੀ ਸ਼ਾਇਦ ਨਹੀਂ ਕਾਮਯਾਬ ਹੋਈ ਅਜੇ ਵੀ ਸਿੱਖ ਚੜ੍ਹਦੀਆਂ ਕਲਾਂ 'ਚ ਨੇ ਲੇਕਿਨ ਜਿਨ੍ਹਾਂ ਨਾਲ ਹੋਇਆ ਜਿਨ੍ਹਾਂ ਦੇ ਬੰਦੇ ਮਾਰੇ ਗਏ ਹੈ ਔਰ ਉੱਥੇ ਰਹਿੰਦਿਆਂ ਵੀ ਅਸੀਂ ਬੜੇ ਲੋਕਾਂ ਦੀ ਇੰਝ ਸੁਣੀ ਕਿ ਮੇਰੀ ਇੱਕ ਮਤਲਬ ਕਿ ਨਨਾਣ ਦੀ ਨੂੰਹ ਦਾ ਭਰਾ ਆਰਮੀ 'ਚ ਸੀ ਉਹਨੂੰ ਟ੍ਰੇਨ 'ਚੋਂ ਉਤਾਰ ਕੇ ਗੋਲੀ ਮਾਰ ਦਿੱਤੀ ਉਹਦੀ ਖਬਰ ਉਹਨੂੰ ਆ ਗਈ ਸੀ ਅਤੇ ਸਾਨੂੰ ਸੁਣ ਸੁਣ ਕੇ ਖਬਰਾਂ ਰੋਜ਼ ਬੜਾ ਡਰ ਲੱਗਦਾ ਸੀ ਇੰਝ ਲੱਗਦਾ ਸੀ ਕਿ ਮੌਤ ਇੰਨੀ ਨਜ਼ਦੀਕ ਵੀ ਹੋ ਸਕਦੀ ਹੈ ਕਦੇ ਕਿਸੇ ਦੇ ਅਤੇ ਬੜੀ ਦਰਦਨਾਕ ਕਹਾਣੀ ਹੈ ਜਿਹੜੀ ਅੱਜ ਵੀ ਯਾਦ ਕਰਦੇ ਆ ਤੇ ਰੋਂਟੇ ਖੜੇ ਹੁੰਦੇ ਆਂਟੀ ਤੁਸੀਂ ਕੁਝ ਹੋਰ ਦੱਸਣਾ ਚਾਹੋਗੇ 84 ਬਾਰੇ ਬਹੁਤ ਬੇਇਨਸਾਫੀ ਹੋਈ ਹੈ ਸਰਦਾਰਾਂ ਨਾਲ ਔਰ ਜਦੋਂ ਅਸੀਂ ਉਹ ਮਿਨਿਸਟਰ ਦੇਖਦੇ ਹਾਂ ਅਜੇ ਵੀ ਗੱਦੀ ਤੇ ਬੈਠੇ ਹੋਏ ਹੈ ਤੇ ਉਹਨਾਂ ਨੂੰ ਕੋਈ ਕੋਈ ਕੁਛ ਨਹੀਂ ਕਹਿੰਦਾ ਹਾਂ ਇੱਕ ਗੱਲ ਜ਼ਰੂਰ ਕਹਾਂਗੇ ਕਿ ਹੁਣ ਉਹ ਕੰਟਰੀ ਸਾਨੂੰ ਆਪਣੀ ਲੱਗਦੀ ਨਹੀਂ ਹੈ ਜਿਸ ਨਾਲ ਅਸੀਂ ਇੰਨੇ ਅਟੈਚ ਸੀ ਕਿ ਕਦੇ ਤਕਲੀਫ ਆ ਜਾਏ ਤਾਂ ਆਪਣੀ ਜਾਨ ਵੀ ਦੇਣੇ ਤਿਆਰ ਹੋ ਜਾਂਦੇ ਸੀ ਉਸ ਕੰਟਰੀ ਨੂੰ ਇੰਜ ਲੱਗਾ ਕਿ ਸਾਡੀ ਨਹੀਂ ਹੈ ਹੁਣ ਸਾਨੂੰ ਇਹ ਫੀਲਿੰਗ ਇਹ ਰਾਈਟਸ ਤੋਂ ਬਾਅਦ ਆਈ ਹੈ ਉਸ ਤੋਂ ਪਹਿਲੇ ਕਦੀ ਨਹੀਂ ਆਈ ਔਰ ਅਸੀਂ ਕਦੇ ਮਤਲਬ ਬਾਹਰ ਕਿਧਰੇ ਸੈਟਲ ਹੋਣੇ ਦੀ ਮਤਲਬ ਜ਼ਰੂਰਤ ਨਹੀਂ ਸਮਝੀ ਸੀ ਕਿ ਆਪਣਾ ਹਿੰਦੁਸਤਾਨ ਆਪਣਾ ਇੰਡੀਆ ਹੈ ਆਪਣਾ ਮੁਲਕ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਲੇਕਿਨ ਉਸ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ ਔਰ ਇੰਨਾ ਕੁਛ ਬੇਇਨਸਾਫੀ ਉੱਥੇ ਦੇਖੀ ਅਸੀਂ ਅਤੇ ਸਾਨੂੰ ਉਹ ਫੀਲਿੰਗ ਖਤਮ ਹੋ ਗਈ ਹੈ ਤੁਹਾਡੀ ਫੈਮਿਲੀ ਹੁਣ ਸਾਰੀ ਫੈਮਿਲੀ ਉੱਥੇ ਹੀ ਰਹਿੰਦੀ ਹੈ ਬੰਬੇ ਇੰਡੀਆ ਵਿੱਚ ਜਾਂ ਹਾਂਜੀ ਮੇਰੀ ਪੂਰੀ ਫੈਮਿਲੀ ਹੈ ਉੱਥੇ ਓਕੇ ਅਤੇ ਬੱਚੇ ਆਂਟੀ ਤੁਹਾਡੇ ਮੇਰੇ ਬੱਚੇ ਜੋਬ ਇੱਥੇ ਕਰਦੇ ਹੈ ਅਤੇ ਯੂ ਐੱਸ ਏ ਚ ਤਿੰਨੋਂ ਬੱਚੇ ਮੇਰੇ ਇੱਥੇ ਹੀ ਓਕੇ ਓਕੇ ਥੈਂਕ ਯੂ ਆਂਟੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ